अस्सलाम वालेकुम, क्या हाल है तुसा सारेयां दा। वला एक दफा मैं हाजिर थी गया नवा व्लॉग गिन के। केड़ा व्लॉग है? यह मेरी भेण जी दे वलीमे दा व्लॉग। यह मेरी भेण दा नवा नवा पार्लर, वो अपने घर दे विच पार्लर खोल है। तो तुसा सारे भी मुबारकबाद दे सकते वे ना तुसा बोर्ड ते डेग कीता हो सी। अल्लाह पाक को खुशियां को तरक्की नसीब करे, आमीन। ते यह जी उंदा पार्लर, मैं पहले तो पार्लर की सैर करवावा चाह। दरवाज़ा खुल जा सिम सिम, दरवाज़ा खुल गए। हुण तुसां जी उंदे पार्लर का नज़ारा देख सकते वे। ये है जी सारी सैटिंग पूरे रूम के बीच, काफ़ी वड़ा रूम है। तो ये जी पार्लर को स्टार्ट थे वे तकरीबन 2-2.5 महीने थी चुके हैं। तो अलहमदुल्ला काफ़ी चंगा रिजल्ट है। तुसां देख सकते वे इनकी सैटिंग। ये है जी दीवार के उत्ते शीशे लगे खड़े हैं, लाइटिंग वगैरह, फेशियल का समान, ये चेयर आ चुकी है। तो अज ई चेयर दो ते बासन दुलना दू दुलना दिया पियन। एक मेरी आँदी पी भणे जी जिंदा वलीमा है, जिंदे वलीमे ते असा पंजाब गए वधे हैं। तो बई आँदी पी उनके निनाण। तो जेरी मेरी भणे जी है उको तैयार करे सी मेरी भेण, तो उनके जल निनाण है उको मैं तैयार करे सा, क्योंकि मेरी भणे जी का वलीमा है। तो उनके निनाण की है शादी। इन वास्ते अज ई पार्लर के भी दू दू दुलना कट्ठे आ सन। तक दिखेसू जिमें जिमें मौका मिलसी। ये सारा सैटअप है पिया पार्लर का। ये स्टीमर भी नाल पे, सारा समान पे। तुसा ट्रॉली चेक कर सकते वे, जो जो चीज़ चाहिए होंगी पार्लर के बीच हर चीज़ तुसा देख सकते वे। अच्छा जी, ये है जी हेयर कलर वाला स्टैंड। तो यह है जी ट्रॉली जिंद हेयर कलर, काफ़ी सारी चीज़ा तुसा सैट सैट भी कर सकते वे। तो बहरहाल जितना क्लाइंट बैठा हो इतना ट्रॉली गिन के बन के तुसा कलर वगैरह भी एड कर सकते वे। ये है जी सारा सैटअप। मैं सिर्फ और सिर्फ तक पहले पार्लर दिखें दी पी, उन जरा बई चीज़ा हो सन दुलना आसन वह भी तक दिखे स। यह जी लिपस्टिक आंदा स्टैंड, तक कुछ कुछ चीज़ा नज़र आदि प्यो सन। जाहिर गल ये पार्लर है, हर चीज़ सामने नहीं रखी बन सकती, क्योंकि ये पार्लर आलिया के सीक्रेट्स होंगे। तो इन वास्ते मैं तक फिलहाल रूम का थोड़ा चक्कर लवेंदी पी, तक घूमें फिर पी, तक चंगी तरह तो पार्लर का विजिट करवें पी। अगर तुसा लिया शहर के बिच ही वे तो ई पार्लर तुसा वन के अपनी सर्विस गिन सकते वे। तक मैं ना दिखा दिता है तो तुसा वन के जो है विजिट कर सकते वे। अच्छा जी, आज इतना केड़ा सीन थींदा पे तुसा मेरी जरा भेण जी दे कम चेक करो। अच्छा जी, आज असा बड़ वेंदे पे हैं मिक्स सब्जी अपनी भेण को फरमाइश करके, क्योंकि उनके घर सारी आज दावत भी है। तो वो आप पूछे कि तुसा जो है ना क्या खाना पसंद करे। सो असा के अल्लाह दा नामन बीबी, साको जो है ना मुर्गी कन तब बचा, गोश्त कनू तब बचा, साको सब्जी खवा, मेहरबानी होसी ते जो है ना शुक्रिया होसी तेरा। वला असा फरमाइश की है कि साको मिक्स सब्जी खवा। ए जी आ गई है मेथी, बढ़ती पी सारी फरमाइश दो ते मिक्स सब्जी। ते असा सारे नाल जुड़िया बैठे हैं, गाली गप्पा लेंदे बैठे हैं। ते नाल तुसा जरा मेरी भेण जी का तरीका देखो। ए नू जो मेरी भेण है, अच्छा इतना फ्रूटों के उत्ते हाथ साफ थींदा पे। ए माशाला पंजाब है जिथे वनों ये डिश नाल होंगी हर घर के। अच्छा जी, मुर्गी को असा जो है ना स्किप करवा छोड़ा, असा हटवा छोड़ा। तो हूँ वो उनकी जात गिन के आए मच्छी। अज मच्छी बढ़ती पी है मेरी बने बेहन बड़े सी जी स्टीम मच्छी। तो तक दिखे सौ कि बने दी है। ये मिक्स सब्जी भी हूँ चढ़ा छोड़ी है। तो नाल असा हाले वाली करें दे खड़े। तो दुल्हन का भी नाल नाल तैयार थींदा पाए, क्योंकि पार्लर के भी सारा मेकअप वगैरह हर चीज़ तैयार थी पई है। बस वो जिमें आसें तो पिछे जो है ना फौरन उन्हों को तैयारी उन्होंने शुरू कर देसूँ। अच्छा जी, वो मैं तक सब्जी दिखा दी है। इनू खीर उबलदा खड़ा, ये बरसी जी लबे शीरी। तो वाला एक दफा फ्रूटों की डिश दो तो मैं आ बैठी हाँ हाथ साफ कराने वास्ते। तो स्टीम फिश ये इनू तैयार थी गई। ये प्रैशर कुकर के स्टीम थी के आई पई है। ओ सॉरी, प्रेशर कुकर ना, ये जरा नॉन स्टिक बर्तन होंगे ना उन स्टीम थी के आई पीए। तो हूँ ये हल्की फ्राई थी पीए। माशाल्लाह बहु चंगी है, बहु टेस्टी है, बहु लाइट है, बिल्कुल भी को खा के हैवी पन नहीं थी। तो बहु चंगी, बिल्कुल लाइट मसाले हैं पाए। तो यह मेरे भणवीए कट्टा है सलाद सलाद दे डिशो सजाई खड़े, रोटिया शोटिया नाल पकदियाँ पई हैं। किचन ही तक पता है रौनक है माशाला खाने दिए। लबे शीरी भी तैयार थी गई, मच्छी की डिश भी इनू तैयार थी गई। तो यह साड़ी मिक्स सब्जी, तो यह है जी मुर्गी की भाजी, यह सलाद की डिश, सारा जी लंच। ये सारा लंच तैयार थी गए, माशाला टेबल भरी च गई है। ये जी असा लंच के उत्ते हाथ साफ कर गिदा, मिठा भी एंड दे उत्ते खा गिदा। इनू टीवी शीवी चलती पी है, खबर लगियां पईन। तो जो है ना बस गाली शाली करें दे बैठे हैं। वाला उन्दे बाद असा जरे डिनर तो लंच किया है। फजे नाल सारी भेण के घर आई नाश्ता,
ਤੇ ਇਹ ਹੈ ਜੀ ਮਿਕਸ ਸਬਜ਼ੀ ਤੇ ਨਾਲ ਹੈ ਪਿਆਜ਼ ਸਾਗ ਸਰਸੋਂ ਦਾ ਉਹਦੇ ਉੱਤੇ ਮੱਖਣ ਗੱਤਾ ਪਏ ਤੇ ਨਾਲ ਹਿੰਨ ਜੀ ਅੰਡੇ ਤੇ ਦਹੀਂ ਇਹ ਅਸਾਂ ਬਈ ਭੈਣ ਦੇ ਘਰ ਗਏ ਵੱਡੀ ਭਾਜੀ ਦੇ ਘਰ ਗਏ ਖੜੇ ਹੈ ਨਾਸ਼ਤਾ ਕਰਨ ਵਾਸਤੇ ਤੇ ਇਹ ਉਹਦੀ ਧੀ ਦੇ ਕੰਮ ਦੇਖੋ ਅਲੀ ਮਿਲੋ ਬੇਬੀ ਲਿਜਾ ਖਾਨ ਕੇਚੀ ਖਾ ਲਈਏ ਬੈਠ ਕੇ ਅੱਛਾ ਜੀ ਮਾਸ਼ਾਅੱਲਾ ਤੁਸੀਂ ਦੂਲ ਨਾ ਗਲਾ ਸਾਫ਼ ਕਰਕੇ ਨਾ ਵਾਲਾ ਗੱਲ ਕਰੇ ਦੀਆਂ ਤੁਹਾਡੇ ਨਾਲ ਇਹ ਮੇਰੀ ਭੈਣੇ ਜੀ ਮਾਸ਼ਾਅੱਲਾ ਤਿਆਰ ਥੀ ਚੁੱਕੀ ਹੈ ਬਹੁਤ ਪਿਆਰੀ ਲੱਗਦੀ ਖੜੀ ਹੈ ਉਹਦਾ ਸੋਡ ਵਿੱਚ ਸਾਡੇ ਅੱਗੇ ਦਾ ਇਹ ਹੈ ਉਹਦੇ ਨਿਰਾਣ ਅੱਜ ਇਹਦੀ ਸ਼ਾਦੀ ਹੈ ਅਤੇ ਮੇਰੀ ਭੈਣੇ ਜੀ ਦਾ ਹੈ ਵਲੀਮਾ ਡੂ ਦੂਲਣਾ ਥੀ ਗਈ ਤਿਆਰ ਇੱਕ ਤਾਂ ਹਰ ਸਾਫ਼ ਕੀਤਾ ਮੈਂ ਅਤੇ ਬਈ ਤਾਂ ਹੱਥ ਸਾਫ਼ ਕੀਤਾ ਮੇਰੀ ਭੈਣ ਮਾਸ਼ਾਅੱਲਾ ਦੂਲਣਾ ਬਹੁਤ ਖੁਸ਼ ਨਿਹਾਲ ਥੀ ਕੇ ਰਾਜ਼ੀ ਮੁਤਮਾਇਨ ਥੀ ਕੇ ਇਹਨਾਂ ਕੋ ਗਾਡੀ ਗਿਣਨਾ ਹੀ ਖੜੀ ਹੈ ਅਤੇ ਹੁਣ ਇਹ ਵਹਿੰਦੇ ਭੈਣ ਜੀ ਘਰ ਕਿਉਂਕਿ ਵਲੀਮੇ ਦਾ ਟਾਈਮ ਥੀ ਗਿਆ ਅਤੇ ਡੁਹਾਏ ਦੂਲਣਾ ਰਵਾਨਾ ਥਈਆਂ ਵਾਂ ਵਹਿੰਦੀਆਂ ਅਤੇ ਨਾਲ ਸਮਾਨ ਸ਼ਮਾਨ ਚਈ ਵਹਿੰਦੀਆਂ ਅੱਛਾ ਜੀ ਇਹ ਗਾਡੀ ਉਹਨਾਂ ਕੋਲ ਗਿਣਨ ਵਾਸਤੇ ਆਈ ਖੜੀ ਹੈ ਅਤੇ ਇਹ ਜੇ ਸ਼ਿਫਟ ਥੀਂਦੇ ਪਏ ਇਹਨਾਂ ਕੋਲ ਰਵਾਨਾ ਕਰਦੇ ਹਾਂ ਤਾਂ ਅਸਾਂ ਜਲਦੀ ਨਾਲ ਭੱਜਦੇ ਹਾਂ ਅੰਦਰ ਕਿਉਂਕਿ ਅਸੀਂ ਲੇਟ ਥੀਂਦੇ ਪਏ ਇੱਕ ਦੁਲਹਨ ਕੋ ਤਿਆਰ ਕਰਾਉਣ ਦੇ ਵਿੱਚ ਵੀ ਡੂਕ ਨੂੰ 2.5 ਘੰਟੇ ਲੱਗਣ ਇਹ ਹੁਣ ਵਹਿੰਦੀ ਪੀ ਮੇਰਾ ਬਣੇ ਜਾਂ ਇਹਨਾਂ ਕੋਲ ਰਵਾਨਾ ਕਰਦਾ ਪਏ ਕਿ ਤੁਸੀਂ ਜੇ ਰਵਾਨਾ ਥੀਓ ਤਾਂ ਅਸਾਂ ਪਿੱਛੋਂ ਆਉਂਦੇ ਪਏ ਤਿਆਰ ਥੀ ਕੇ ਦੁਲਹਨਾਂ ਵਹਿੰਦੀਆਂ ਪਈਆਂ ਤਿਆਰ ਥੀ ਕੇ ਟਾਟਾ ਬਾਏ ਅੱਲਾ ਹਾਫਿਜ਼ ਅੱਲਾ ਦੀ ਅਮਾਨ 'ਚ ਵੰਨੋ ਖੈਰ ਖਰੀਅਤ ਨਾਲ ਘਰ ਪਹੁੰਚੋ ਅਸਾਂ ਜਲਦੀ ਨਾਲ ਤਿਆਰ ਤਾਂ ਹਾਂ ਅਤੇ ਅਸਾਂ ਫੌਰਨ ਨਿਕਲੇ ਵੈਂਦੇ ਹੈ ਇਹ ਮੇਰੀ ਛੋਟੀ ਅਲੀ ਭੈਣ ਗਾਡੀ ਡਰਾਈਵ ਕਰਦੀ ਸਭ ਗਿਣ ਕੇ ਵਹਿੰਦੀ ਪਈ ਅਸਾਂ ਪਿੱਛੋਂ ਬੈਠੇ ਹਾਂ ਤਿਆਰ ਥਾਏ ਬੈਠੇ ਹਾਂ ਅਤੇ ਇਹ ਮੇਰੀ ਭੈਣੀ ਦਾ ਤੁਸਾਂ ਜੋ ਹੈ ਨਾ ਕੰਮ ਚੈੱਕ ਕਰੋ ਮਾਸ਼ਾਅੱਲਾ ਜ਼ੇਵਰਾਂ ਨਾਲ ਲੱਡੀਆਂ ਫੜੀਆਂ ਬੈਠੀਆਂ ਕੋਈ ਡਾਕੂ ਪਿੱਛੋਂ ਕੋਈ ਚੋਰ ਪਿੱਛੋਂ ਪਾਏ ਵੰਜਣ ਡਾਕੂ ਪਾਏ ਵੰਜਣ ਤਾਂ ਉਹਨਾਂ ਦਾ ਕਸੂਰ ਤਾਂ ਕੋਈ ਨਹੀਂ ਇਵੇਂ ਹੱਥ ਪੀਲੇ ਪੀਲੇ ਡਿਸਣ ਅਤੇ ਭਰੇ ਭਰੇ ਡਿਸਣ ਤਾਂ ਬਸ ਉਹ ਤਾਂ ਪਿੱਛੇ ਡੇਦੇ ਖੜੇ ਹੋ ਸਕਦੇ ਤੁਸੀਂ ਇਹ ਹਰਕਤਾਂ ਚੈੱਕ ਕਰੋ ਜੋ ਹੈ ਨਾ ਅੱਛਾ ਜੀ ਇਹ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਸੋਨਾ ਬਹੁਤ ਜ਼ਿਆਦਾ ਪਤਾ ਵਹਿੰਦਾ ਹੈ ਬਹੁਤ ਯੂਜ਼ ਕੀਤਾ ਵਹਿੰਦਾ ਹੈ ਬਹਿਰਹਾਲ ਜੀ ਇਹ ਤਾਂ ਠੀਕ ਹੈ ਮਜ਼ਾਕ ਮਸਤੀ ਇਹ ਮੇਰੀ ਜਿਹੜੀ ਭੈਣ ਹੈ ਜਿਹੜੀ ਗੱਡੀ ਡਰਾਈਵ ਕਰਦੀ ਪਈ ਉਹਦੇ ਜ਼ਰਾ ਕੰਮ ਚੈੱਕ ਕਰੋ ਦੋਵੇਂ ਹੱਥ ਭਰੀ ਬੈਠੀ ਹੈ ਮਾਸ਼ਾਅੱਲਾ ਸੋਨੇ ਨਾਲ ਜੋ ਹੈ ਨਾ ਅੱਛਾ ਅਸਾਂ ਵਹਿੰਦੇ ਭੈਣ ਇਹ ਤਾਂ ਸਿਰਫ ਮਜ਼ਾਕ ਮਸਤੀ ਦੀ ਗੱਲ ਸੀਗੀ ਬਸ ਅਸਾਂ ਪਹੁੰਚਣ ਵਾਲੇ ਹੈ ਹੁਣ ਅਸਾਂ ਪਹੁੰਚਦੇ ਹਾਂ ਆਪਣੀ ਭੈਣ ਜੀ ਦੇ ਘਰ ਡੂਡੂ ਸ਼ਾਦੀਆਂ ਥੀਂਦੀਆਂ ਪਈਆਂ ਸਟੇਜ ਦੇ ਉੱਤੇ ਡੂਡੂ ਦੁਲਹਨਾਂ ਬੈਠੀਆਂ ਅਤੇ ਅਸਾਂ ਜੀ ਬਸ ਪਹੁੰਚਣ ਵਾਲੇ ਹੈ ਤਕਰੀਬਨ ਘਰ ਦੇ ਨਾਲ ਪਹੁੰਚ ਗਏ ਹਾਂ ਅਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਥੋੜ੍ਹੀ ਜਿਹੀ ਮਜ਼ਾਕ ਮਸਤੀ ਕਰ ਗਈ ਨਾ ਅਤੇ ਤਾਂ ਕੁਝ ਹੈ ਨਾ ਇਹਨਾਂ ਦੇ ਸ਼ਰਾਰਤਾਂ ਬੇਣੀ ਦੇ ਦਿਖਾ ਦੇਵਾਂ ਇਹ ਹੈ ਜੀ ਵਲੀਮੇ ਦਾ ਸੈਟਅਪ ਕੁਰਸੀਆਂ ਕੁਰਸੀਆਂ ਸ਼ੁਰਸੀਆਂ ਲੱਗੀਆਂ ਪਈਆਂ ਕੁਰਸੀਆਂ ਮੇਜ਼ਾਂ ਕੁਰਸੀਆਂ ਮੇਜ਼ਾਂ ਮੇਜ਼ਾਂ ਹੀ ਸ਼ਾਇਦ ਲੋਕ ਅਗਰ ਮੈਂ ਕੁਰਸੀਆਂ ਸ਼ੁਰਸੀਆਂ ਆਉਂਦੀ ਪਈਆਂ ਅੱਛਾ ਬਹਿਰਹਾਲ ਇਹ ਤਾਂ ਮਾਸ਼ਾਅੱਲਾ ਬਹੁਤ ਹੀ ਚੰਗਾ VIP ਖਾਣਾ ਆਈ ਪਿਆ ਇਹ ਹੈ ਜੀ ਤਿੱਕੇ ਬੜੇ ਸੋਫਟ ਬੜੇ ਨਰਮ ਮੁਰਗੀ ਅਕਸਰ ਜੋ ਹੈ ਨਾ ਸਖਤ ਹੁੰਦੀ ਹੈ ਖਾਂਦੇ ਵੇਚਣ ਡਾਂਦੀ ਦੁੱਖ ਵੈਂਦੇ ਨੇ ਮੂੰਹ ਹੀ ਦੁੱਖ ਵੈਂਦੇ ਲੇਕਿਨ ਬਹੁਤ ਮਜ਼ੇ ਦੀ ਬੜੀ ਹੋਈ ਹੈ ਅੱਛਾ ਮੈਂ ਤਾਂ ਕੋਈ ਮੈਨਿਊ ਦਿਖਾਵਾਂ ਚਾਹ ਇੱਕ ਤਾਂ ਹਾਈ ਜੀ ਪੁਲਾਓ ਬਹੁਤ ਹੀ ਲਾਈਟ ਅਤੇ ਬਹੁਤ ਮਜ਼ੇ ਦਾ ਪੁਲਾਓ ਹਾਈ ਅਤੇ ਬੀਆ ਹਾਈ ਮਿੱਠੇ ਦੇ ਵਿੱਚ ਖੀਰ ਆਈ ਅਤੇ ਜਿਹੜਾ ਲਾਲ ਵਾਲਾ ਕੌਰਮਾ ਹੈ ਅਤੇ ਬੀਆ ਵਾਈਟ ਕੌਰਮਾ ਹੈ ਬਾਦਾਮੀ ਕੌਰਮਾ ਅਤੇ ਇੱਕ ਬਈ ਵੀ ਕੋਈ ਚੀਜ਼ ਆਈ ਹਾਂ ਮੁਰਗੀ ਦਾ ਜਿਹੜਾ ਤਿੱਕੇ ਤਾਂ ਕੋਈ ਦੱਸਦੀ ਪਈ ਹਮੀ ਅਤੇ ਕੋਲਡ ਡਰਿੰਕਸ ਮਾਸ਼ਾਅੱਲਾ ਬਹੁਤ ਚੰਗਾ ਮੈਨਿਊ ਹੋਏ ਅਤੇ ਇਹ ਸਾਰਾ ਜੀ ਬਣਵੀਆ ਅਤੇ ਇਹ ਜੀ ਬਣੇ ਦਾ ਸਾਰਾ ਤੁਸੀਂ ਬਸ ਦੇਦੇ ਵਜੋਂ ਮੈਂ ਤਾਂ ਕੋਈ ਨਾਲ ਨਾਲ ਦਿਖੇਂਦੀ ਵੈਸਾਂ ਕਿਉਂਕਿ ਜੋ ਹੈ ਨਾ ਵੀਡੀਓ ਚੱਲਦੀ ਵੈਂਦੀ ਹੈ ਅਤੇ ਨਾਲ ਨਾਲ ਮੈਂ ਤਾਂ ਕੋਈ ਤਾਰੁਫ ਕਰਦੇ ਵੈਂਦੀ ਹਾਂ ਇਹ ਜੀ ਸਾਡਾ ਇਕਲੌਤਾ ਬਿਰਾ ਮਾਹਰ ਮਿੱਠੂ ਅਤੇ ਇਹ ਜੀ ਸਾਰਾ ਸਭ ਕੁਝ ਮੋਸਟ ਸੀਨੀਅਰ ਜਿਹੜਾ ਸਾਡਾ ਬਣਵੀਆ ਹੈ ਇਹ ਹੈ ਜੀ ਦੁਲਹਨ ਦਾ ਪਿਓ ਹੈ ਜਿਹੜਾ ਚਸ਼ਮੇ ਵਾਲਾ ਹੈ ਨਾ ਟੋਪੀ ਵਾਲਾ ਅਤੇ ਇਹ ਸਾਡੇ ਬਾਲ ਬੱਚੇ ਇਹ ਮੇਰੇ ਬੈਠਣ ਬਣੇ ਜੇ ਇਹ ਮੇਰਾ ਬਣੇ ਜਾ ਅਤੇ ਇਹ ਵੀ ਇੱਕ ਬਣੇ ਜਾ ਬੈਠਾ ਬੀਆ ਬੈਠਾ ਬਤਰੀ ਜਾ ਇਹ ਸਾਰੇ ਬੱਚੇ ਸਾਡੇ ਵਲੀਮੇ ਦੇ ਉੱਤੇ ਆਏ ਬੈਠਣ ਇਹ ਤੋਂ ਸਾਡੇ ਦੇ ਪਏ ਵੇ ਸਾਹਮਣੇ ਸੈਟਅਪ ਇਹ ਸਾਡੇ ਖਾਨਦਾਨ ਵਾਸਤੇ ਸਾਡੀ ਬਸਤੀ ਵਾਲੀਆਂ ਵਾਸਤੇ ਸੈਟਅਪ ਹੈ ਪਿਆ ਇੱਕ ਟੈਂਟ ਦੇ ਵਿੱਚ ਸਾਰੇ ਜੈਂਟਸ ਹਨ ਪਏ ਉਹਨਾਂ ਦਾ ਅਰੇਂਜਮੈਂਟ ਹੈ ਅਤੇ ਦੂਜੇ ਵਾਲੇ ਟੈਂਟ ਦੇ ਵਿੱਚ ਜੋ ਹੈ ਨਾ ਸਾਰੀਆਂ ਲੇਡੀਜ਼ ਹਨ ਪਈਆਂ ਸਾਡੇ ਵਾਸਤੇ ਉਹਨਾਂ ਸਪੈਸ਼ਲੀ ਘਰ ਦੇ ਵਿੱਚ ਅਰੇਂਜਮੈਂਟ ਕੀਤਾ ਇਹ ਜੋ ਦੁਲਹਨ ਜਿਹੜੀ ਮੇਰੀ ਬਣੇ ਜੀ ਇਹਨਾਂ ਉਹਦੇ ਘਰ ਦੇ ਛੱਤ ਦੇ ਉੱਤੇ ਖੜੀ ਸੀ ਕਿ ਮੈਂ ਤਾਂ ਕੋਈ ਡਿੱਕੀਆਂ ਦਿਖਣੀਆਂ ਬਾਹਰ ਦਾ ਨਜ਼ਾਰਾ ਕਿਉਂ ਡਿੱਕੀਆਂ ਦਿਖਣੀਆਂ ਕਿਉਂਕਿ ਸਾਰੇ ਖਾਣੇ ਦਾ ਸੈਟਅਪ ਉੱਤੇ ਛੱਤ ਦੇ ਉੱਤੇ ਕੀਤਾ ਗਿਆ ਜਿਹੜੇ ਸਪੈਸ਼ਲ ਉਹਨਾਂ ਦੇ ਮਹਿਮਾਨ ਹੈ ਜਿਹੜੇ ਹੈਦਰਾਬਾਦ ਦੇ ਹਨ ਅਤੇ ਇਹ ਉਹਨਾਂ ਵਾਸਤੇ ਸਾਰਾ ਅਰੇਂਜਮੈਂਟ ਤੁਸੀਂ ਦੇਖ ਸਕਦੇ ਵੇ ਬਾਕੀ ਉਹਨਾਂ ਦੇ ਜਿਹੜੇ ਖਾਨਦਾਨ ਵਾਲੇ ਲੋਕ ਹਨ ਸਾਰੇ ਬਸਤੀ ਵਾਲੇ ਲੋਕ ਹਨ ਅਤੇ ਉਹ ਉੱਥਾਂ ਹਨ ਹੇਠ ਇਹ ਮੇਰੀ ਬਣੇ ਜੀ ਵਲੀਮੇ ਦੇ ਬਾਅਦ ਆਈ ਬੈਠੀ ਹੈ ਆਪਣੇ ਕਮਰੇ ਦੇ ਵਿੱਚ ਅਸਾਂ ਬੈਠੇ ਹਾਂ ਗਾਲੀ ਸ਼ਾਲੀ ਕਰਦੇ ਬੈਠੇ ਹਾਂ ਬਸ ਤਕਰੀਬਨ ਤਕਰੀਬ ਜੋ ਹੈ ਨਾ ਐਂਡ ਥੀ ਗਈ ਮਾਸ਼ਾਅੱਲਾ ਤੁਸੀਂ ਇਹਨਾਂ ਖੂਬਸੂਰਤ ਜਿਹਾ ਸੂਟ ਵੀ ਦੇਖ ਸਕਦੇ ਵੀ ਇਹਦਾ ਸੈੱਟ ਵੀ ਦੇਖ ਸਕਦੇ ਵੀ ਇਹ ਹੈ ਜੀ ਉਹਨਾਂ ਦੇ ਘਰ ਦੇ ਬਾਹਰ ਦੀ ਸਾਰੀ ਲਾਈਟਿੰਗ ਉਹਨਾਂ ਦੇ ਜਿਹੜੇ ਫੰਕਸ਼ਨ ਦੀ ਤਿਆਰੀ ਹੈ ਪਈ ਇਹ ਛੱਤ ਦੇ ਉੱਤੇ ਸਾਰੇ ਵਾਸਤੇ ਖਾਣੇ ਦਾ ਅਰੇਂਜਮੈਂਟ ਕੀਤਾ ਗਿਆ ਹੈ
ते तकरीबन इत्थां जो है ना शाम थी चुकी है। तुसा देख सकदे वे कि इत्थां जो है ना लोग जो है ना घर घरां को वञण शुरू थी गए। इत्थां जी दुल्हन रवाना थींदी पई, कहिड़ी दुल्हन रवाना थींदी पई, भई जड़ी हुंदी नंद या शादी है ਉਹ ਵੀ ਵਹਿੰਦੀ ਪਈ ਹੈ। ਅਤੇ ਇਹ ਬਾਲਾਂ 'ਚ ਕੰਮ ਦੇਖੋ, ਦੁਲਾਂ ਦੇ ਕਮਰੇ ਦੇ ਵਿੱਚ ਜੋ ਹੈ ਨਾ ਇਹ ਦੇਖੋ, ਇਹ ਆਪਣੇ ਕੰਮਾਂ ਕੋਲ ਲੱਗੇ ਖੜੇ ਸਾਰੇ ਨਾਲ ਨਾਲ। ਅਸਾਂ ਹੁਣ ਨਿਕਲੇ ਵੇਂਦੇ ਹਾਂ, ਕਿੱਥੇ ਨਿਕਲੇ ਵੇਂਦੇ ਪਏ? ਅਸਾਂ ਵੇਂਦੇ ਪਏ ਹਾਂ ਘਰ ਵਲੀਮੇ ਤਕਰੀਬ ਥੀ ਗਈ ਹੈ ਖਤਮ। ਇਹ ਜੀ ਮੇਰੀ ਭੈਣ ਜੀ ਦਾ ਦੂਰ 'ਚੋਂ ਘਰ, ਦੂਰ ਦਾ ਮੈਂ ਤਾਂ ਨਜ਼ਾਰਾ ਦਿਖੇਂਦੀ ਪਈ ਹਾਂ, ਕਿਉਂਕਿ ਲਾਈਟਿੰਗ ਵਗੈਰਾ ਤਾਂ ਇਹ ਖੜੀ ਹੈ। ਮੈਂ ਕਿਹਾ ਚਲੋ ਤਾਂ ਕੋਈ ਬਾਹਰ ਦਾ ਵੀ ਨਜ਼ਾਰਾ ਦਿਖਾਵਾਂ ਜਾ। ਅਸਾਂ ਬਹਿ ਚੁੱਕੇ ਹਾਂ ਗਾੜੀ ਦੇ ਵਿੱਚ, ਰਾਤ ਥੀ ਗਈ ਹੈ, ਬਸ ਖੈਰ ਮੇਰੇ ਘਰ ਪਹੁੰਚ ਗਏ। ਰਸਤੇ ਮੈਂ ਤਾਂ ਕਿਉਂ ਕਿਆ ਦਿਖਾਵਣਾ ਹਾਈ, ਜ਼ਾਹਰੇ ਰਾਤ ਥੀ ਗਈ ਹੈ, ਸਾਡਾ ਦੋ ਤਿੰਨ ਲੋਕਾਂ ਦੇ ਘਰ ਹਨ, ਖੇਤ ਹਨ, ਰਾਤ ਦਾ ਮੈਂ ਤਾਂ ਕਿਆ ਨਜ਼ਾਰਾ ਦਿਖਾਵਾਂ। ਬਸ ਖੈਰ ਖੈਰੀਅਤ ਨਾਲ ਅਲਹਮਦੁਲਿਲਾ ਵਲੀਮਾ ਖਾ ਕੇ ਸਾਂ ਘਰ ਪਹੁੰਚ ਚੁੱਕੇ ਹਾਂ। ਵਲਾ ਅਸਾਂ ਗਾੜੀ 'ਤੇ ਚੜੇ ਵੇਂਦੇ ਹਾਂ, ਵਲਾ ਕਿੱਥੇ ਚੜੇ ਵੇਂਦੇ ਹਾਂ? ਕਿਉਂਕਿ ਅਸਾਂ ਆਪਣੀ ਬਿਹਣੀ ਦੇ ਘਰ ਆਸੇ, ਹੁਣ ਅਸਾਂ ਵੇਂਦੇ ਪਏ ਵਲਾ ਆਪਣੇ ਬਿਰਾ ਦੇ ਘਰ, ਅੱਬੇ ਹੁਣ ਦੇ ਘਰ ਵੇਂਦੇ ਪਏ ਬਿਰਾ ਸਾ ਖੁੱਗੇ ਨਾਲ ਆ ਗਏ। ਇਹ ਜੀ ਅੱਬੇ ਹੁਣ ਦੇ ਘਰ ਦਾ ਰੋਡ, ਰਾਤ ਤਾਂ ਹੀ ਜ਼ਾਹਿਰ ਹੈ। ਬਿਰਾ ਕੋ ਅਸਾਂ ਫੋਨ ਕਰ ਚੋੜਾ ਕਿ ਜਿਹੜੇ ਵੇਲੇ ਅਸਾਂ ਤੂੰ ਵਲੀਮੇ ਦੀ ਤਕਰੀਬ ਤੋਂ ਵਲਸੂ ਤਾਂ ਸਾਕੂੰ ਘਰ ਘਿਨ ਵਜੇ ਇਹ ਵਾਸਤੇ ਸਾਡੇ ਫੋਨ ਦੇ ਇੰਤਜ਼ਾਰ ਹੀ ਅਸਾਂ ਫੋਨ ਜਿਵੇਂ ਕੀਤਾ ਉਹ ਆ ਗਏ ਗਾੜੀ ਘਿਨ ਕੇ, ਅਤੇ ਹੁਣ ਅਸਾਂ ਅੰਦਰ ਪਹੁੰਚ ਗਏ। ਇਹ ਗਿਨੋ ਜੀ, ਇਹ ਬਿਸਤਰ ਸ਼ਿਸਤਰੇ ਲੱਗੇ ਪੈਣ, ਸਰਦੀ ਦਾ ਤਾਂ ਕੋਈ ਹਾਲ ਤਾਂ ਪਤਾ ਜਿਹੜਾ ਹਾਲ ਚੱਲਦਾ ਵਧਾ। ਅੱਛਾ ਸਾਸਾ ਰੋਟੀ ਛੋਟੀ ਤਾਂ ਖਾਧੀ ਵਧਿਆ ਸੇ, ਰੱਜੇ ਪੁੱਜੇ ਵਧਿਆ ਸੇ, ਚਾਹ ਪੀਂਦੇ ਪਏ ਹੈ। ਬਸ ਖਿਆਲ ਰੱਖਿਆ ਹੈ ਆਪਣਾ, ਅੱਲਾ ਹਾਫਿਜ਼।